देख सकते हो एक गां होर स्लिप हो गई है महीना पहले। हाँ जी किवें हो सारे जणे ठीक ठाक हो? तो तुम देख सकते हो एक गां होर स्लिप हो गई है महीना पहले ही स्लिप हो गई है। फरीजन जर्जी 3 दिन पहले हुई सी, तो इन्हों दोवों नूं ट्रक ते लैके जाना हुण फार्म ते। देखते हैं किन्ना दुध दिंदियां ने, तो चलो चलते हैं फार्म ते। हाँ जी पहुँच गए हैं फार्म ते, आपां मिल करके देखांगे दोवों नूं। फरीजन थले दुध लगता है, तो जर्जी वैसे मीट फैक्टरी आनी है, इहनूं भी करके देख लांगे मिलक, ते इहनूं टीका लावांगे। इहदी जेर हाले तक गेरी नहीं इहने, ते बाल्टी च करांगे मिलक आपां। 25 लीटर दी बाल्टी आ, देखते हैं किन्ना क दुध दिंदियां ने इह। आपां इहनां नूं बाल्टी च चोवांगे, पाइपां बाल्टी च ला देंगे, मशीन च नहीं चोवांगे, सारी मशीन च प्लांट च, नहीं तो सारा प्लांट गंदा हो जाना थोड़े दुध वास्ते, फिर सारा प्लांट धोना पैना है। ते जदों भी कोई गां पहली बार आपां चोंदे आ उहनूं चोण तों बाद उहदा दुध असीं वैसे बाल्टी च कढ़दे आ, तां कि असीं इहनां दे बच्चे जां बच्चियां नूं पिया सकीए, पर इहनां दे बच्चे बच्ची मरे होए होए ने, पर असीं फिर भी बाल्टी चोवांगे ते फिर डोल देंगे। उस तों बाद ते इहनां दा चैक करदे हुंदे आ, मस्टाइटिस तां नहीं हैगा इहनां नूं, क्योंकि गारे गूरे चोंदियां तां मस्टाइटिस होण दे चांस भी हुंदे ने काफ़ी। ते इहनां दे थण थोड़े लिबड़े होए ने, ते क्योंकि गारे चोआईआं ने उत्थे मींह पिया है, बट जदों फार्म ते हुंदियां ने उदों घाह ते रहिंदियां ने, उदों साफ रहिंदे ने इहनां दे थण, इहनां दे गंदे नहीं हुंदे हैगे। ते इहदे मैं कप लाते, ते मन लगदा वी 10-12 लीटर शायद होऊगा। ये दुध वध जाएगी, ये वधिया ब्रीड दी है, दुध दुध देण वाली। जिहड़ी जर्जी है दूजी उहदे तां थल्ले बिल्कुल भी दुध बहुत घट आ, तां करके उहनूं मीट फैक्टरी भेजांगे। ते देखदे आ किन्ना क दुध दिंदी है ये, 8-10 लीटर तां दही देगी, ते फिर जदों घाह घू खाएगी होर फीड फूड खाएगी वध जाएगी दुध, 15 लीटर तक आ जाएगी एक टाइम दा। ते शाम नूं भी 10 लीटर दे देगी, तां 20-25 तक तां पहुँच ही जाएगी, तां वधिया वधिया रहेगी। तां ही असीं इहनूं मिल करके देख रहे हां किन्ना दुध दिंदी है, ते क्योंकि ये महीना पहला स्लिप हो गई ने, तां करके दुध घट है इन्हां दे थले। इहदे थले तां है नहीं, क्योंकि आ थाना एक सुजा हुआ देख सकते हो, इहदे च दुध नहीं आउंदा हैगा, 3 टीटर है ये। ते तुसीं देख सकते हो ये आलमोस्ट मिल्क हो चुकी आ, दुध देता इहने सारा, ज़्यादा नहीं लग रहा मैनूं देखण नूं दुध। ते देखते हैं आपां बाल्टी खोल के किन्ना का आउणा, ते देख सकते हो अद्धी बाल्टी तो घट है, मतलब 25 लीटर की बाल्टी है तो 12 लीटर तो भी घट आ, 8 लीटर होएगा मतलब 8-10 दे विच, तां सही है। महीना पहला सूई है, आही नुकसान हुंदा है, घट दुध दिंदियां ने पर वध जाएगी, 20 तक पहुँच जाएगी। जर्जी देखते हैं हुण किन्ना दुध दिंदी है, वैसे असीं इहनूं मिल्क करना नहीं हैगा, ये मीट ते जाएगी, इहनूं देख के लगदा वी इहदे थले दुध है नहीं गा, इहदा थण इक सुजा होया पर उह दुध नहीं आ रहा हैगा, उह वैसे ही उह सुजा होया है, तां देखण लगदा वी इहदे थले दुध आ, ते पर इहदे थले दुध बहुत घट आ देखण नूं, क्योंकि ये दोवें दा वैसे महीना पहलां ही ड्यू डेट तों अपनी तों काफ हो गईआं ने, इहनां ने काफ सुट्टे ने, स्लिप हो गईआं, पर फ्रीजन दे थले दुध है तां ये वध जाएगी दुध, 20-20 लीटर तक पहुँच जाएगी, बट जर्जी मीट फैक्टरी जाएगी। ते इहनू मैं हुण टीका लाऊंगा जर्जी नूं, कल दूजे फार्म ते इहनूं ऑक्सीटोसिन दित्ता सीगा, जिहड़ा आपां दुध चोण वास्ते दुध तारन वास्ते दिंदे ने इंडिया, ਉਹ ਦਿੱਤਾ ਸੀ ਵੀ ਆਪਣੀ ਜੇਰ ਸੁੱਟ ਦੇਵੇ, ਪਰ ਇਹਨੂੰ ਸੁੱਟੀ ਨਹੀਂ ਹੈਗੀ, ਇਹਨੂੰ ਦੂਜਾ ਟੀਕਾ ਲਾਊਂਗਾ ਸਟਰੋਂਗ, ਤਾਂ ਕਰਕੇ ਇਹਨੂੰ ਮੈਂ ਰੈੱਡ ਪੇਂਟ ਕਰ ਰਿਹਾ, ਵੀ ਇਹਦਾ ਦੁੱਧ ਅਸੀਂ ਕਿਤੇ ਯੂਜ਼ ਨਾ ਕਰ ਲਈਏ ਗਲਤੀ ਨਾਲ, ਕਿਤੇ ਪੀਣ ਪੂਣ ਨੂੰ ਜਾਂ ਕਿਤੇ ਹੋਰ ਜਿੱਥੇ ਅਸੀਂ ਨਹੀਂ ਕਰਨਾ ਚਾਹੀਦਾ ਸਾਨੂੰ, ਤਾਂ ਕਰਕੇ ਮੈਂ ਇਹਨੂੰ ਰੈੱਡ ਪੇਂਟ ਲਾ ਰਿਹਾ ਵੀ ਇਹਦਾ ਦੁੱਧ ਸਿਰਫ ਡੋਲਣਾ ਹੀ ਆ, ਹੋਰ ਕਿਤੇ ਯੂਜ਼ ਨਹੀਂ ਹੋਣਾ ਹੈਗਾ ਇਹਦਾ ਦੁੱਧ, ਜਾਂ ਇਹਦਾ ਦੁੱਧ ਅਸੀਂ ਉਹ ਬੱਚਿਆਂ ਨੂੰ ਪਿਆ ਸਕਦੇ ਹਾਂ ਜਿਹੜੀਆਂ ਅਸੀਂ ਪਾਲਣੀਆਂ ਨੇ। ਅਤੇ ਦੇਖਦੇ ਹਾਂ ਇਹਨੇ ਕਿੰਨਾ ਕੁ ਦੁੱਧ ਦਿੱਤਾ ਹੈ, ਅਤੇ ਮੈਨੂੰ ਲੱਗਦਾ ਵੀ ਇਹਨੇ ਲੀਟਰ ਕੁ ਮਸਾਂ ਦਿੱਤਾ ਹੈ ਦੁੱਧ, ਦੇਖ ਸਕਦੇ ਹੋ 1 ਲੀਟਰ ਹੈ ਮਸਾਂ, ਲੀਟਰ ਤੋਂ ਵੀ ਘੱਟ ਹੀ ਲੱਗਦਾ, ਤਾਂ ਕਰਕੇ ਇਹਨੂੰ ਅਸੀਂ ਮੀਟ ਫੈਕਟਰੀ ਭੇਜਾਂਗੇ ਹੁਣ, ਅਤੇ ਇਹਨੂੰ ਚੋਕੇ ਅਸੀਂ ਕੀ ਕਰਾਂਗੇ ਲੀਟਰ ਦੁੱਧ ਦਾ, ਅਤੇ ਖਾ ਇਹਨੇ ਜ਼ਿਆਦਾ ਲੈਣਾ ਹੈ। ਅਤੇ ਆਪਾਂ ਜਦੋਂ ਗਾਵਾਂ, ਹੁਣ ਮੈਂ ਇਹਨੂੰ ਟੀਕਾ ਲਾਊਂਗਾ, ਪ੍ਰੋਪੋਸ ਲੈਂਦਾ ਸਟਰੋਂਗ ਡਰੱਗਸ ਆ, ਅਤੇ ਟੀਕਾ ਤੁਸੀਂ ਕਿਤੇ ਵੀ ਲਾ ਸਕਦੇ ਹੋ, ਜ਼ਰੂਰੀ ਨਹੀਂ ਹੈ ਵੀ ਗਰਦਨ ਦੇ ਵਿੱਚ ਹੀ ਲਾਉਣਾ, ਆਪਾਂ ਮਸਲ 'ਚ ਲਾ ਦਿੰਦੇ ਉੱਤੇ ਪੁੜੇ ਕੋਲ, ਅਤੇ ਪਿੱਛੇ ਵੀ ਲਾ ਸਕਦੇ ਹਾਂ ਲੱਤ ਕੋਲ ਜਿੱਥੇ ਮਾਸ ਹੈ ਇਹਦਾ, ਅਤੇ ਬਸ ਮਸਲ ਹੋਣਾ ਚਾਹੀਦਾ। ਤੁਸੀਂ ਕਿਤੇ ਵੀ ਇੰਜੈਕਸ਼ਨ ਗਾਂ ਦੇ ਲਾ ਸਕਦੇ ਹੋ, ਅਤੇ ਇੰਡੀਆ ਮੋਸਟਲੀ ਆਪਣੇ ਗਰਦਨ 'ਚ ਹੀ ਲਾਉਂਦੇ ਹਾਂ ਟੀਕਾ, ਬਟ ਆਪਾਂ ਉਰੇ ਜਿੱਥੇ ਮਰਜ਼ੀ ਲਾ ਸਕਦੇ ਹਾਂ, ਪਿੱਛੇ ਪੁੜੇ ਦੇ ਜਾਂ ਲੱਤ 'ਤੇ ਲਾ ਸਕਦੇ ਹਾਂ, ਪੱਟ 'ਤੇ ਜਿੱਥੇ ਮਾਸ ਹੁੰਦਾ ਇਹਦਾ ਗਾਂ ਦਾ। ਅਤੇ
ਬਾਕੀ ਜਦੋਂ ਇਹਨਾਂ ਨੂੰ ਮਿਲਕ ਕਰ ਲੈਣਾ ਗਾਵਾਂ ਨੂੰ, ਉਹ ਤੋਂ ਬਾਅਦ ਇਹਨਾਂ ਦੇ ਸਪਰੇ ਕਰਨੀ ਹੁੰਦੀ ਆ। ਅਸੀਂ ਸਪਰੇ ਕਰਦੇ ਹਾਂ, ਟੀਟ ਸਪਰੇ ਕਹਿੰਦੇ ਆ ਅਸੀਂ ਉਹਨੂੰ। ਉਹਦੇ ਵਿੱਚ ਐਂਟੀਬੈਕਟੀਰੀਅਲ ਹੁੰਦੀ ਆ ਅਤੇ ਉਹਦੇ ਵਿੱਚ ਗ੍ਰੈਸਲੀਨ ਹੁੰਦੀ ਆ, ਵੀ ਤੀਰ ਜਿਹੜੇ ਇਹਨਾਂ ਦੇ ਥਾਣਾ ਫਟਣ ਨਾ, ਵੀ ਉਹ ਰਹਿਣ ਮੁਲਾਇਮ ਰਹਿਣ, ਜਿਵੇਂ ਆਪਣੇ ਬੁੱਲ ਫਟ ਜਾਂਦੇ ਆ ਠੰਡਾਂ ਦੇ ਵਿੱਚ, ਉਵੇਂ ਇਹਨਾਂ ਦੇ ਥਣ ਸਹੀ ਰਹਿਣ ਅਤੇ ਕੋਈ ਮਸਟਾਈਟਿਸ ਨਾ ਹੋਵੇ, ਜਿਵੇਂ ਐਂਟੀਬੈਕਟੀਰੀਅਲ ਇਹ, ਵੀ ਬੈਕਟੀਰੀਆ ਨਾ ਜਾਵੇ ਅੰਦਰ। ਜਦੋਂ ਦੁੱਧ ਬਾਹਰ ਆਉਂਦਾ ਹੈ ਥਣਾਂ 'ਚੋਂ ਤਾਂ ਇਹਨਾਂ ਦੇ ਪੋਰ ਖੁੱਲ੍ਹ ਜਾਂਦੇ ਨੇ ਥਣਾਂ ਦੇ, ਤਾਂ ਕਰਕੇ ਅੰਦਰ ਗੰਦੀ ਚੀਜ਼ ਜਾਂਦੀ ਹੈ ਤਾਂ ਮਸਟਾਈਟਿਸ ਹੁੰਦਾ ਹੈ। ਤਾਂ ਉਹਦੇ ਕਰਕੇ ਅਸੀਂ ਸਪਰੇ ਕਰਦੇ ਹਾਂ ਅਤੇ ਗ੍ਰੈਸਲੀਨ ਮਿਕਸ ਆ ਇਹ। ਹਾਂਜੀ, ਹੁਣ ਦੇਖਿਓ ਤੁਸੀਂ ਕੀ ਖਾਂਦੀਆਂ ਨੇ ਇਹ। ਇਹਨਾਂ ਨੂੰ ਖੇਤ 'ਚ ਛੱਡਤਾ ਮੈਂ, ਇਹਦੇ ਵਿੱਚ ਸਿਰਫ ਘਾਹ ਹੈ, ਇਹਨਾਂ ਨੇ ਸਿਰਫ ਘਾਹ ਹੀ ਖਾਣਾ ਹੈ, ਕਿਉਂਕਿ ਬਾਕੀ ਸਾਰੀਆਂ ਗਾਵਾਂ ਦੂਜੇ ਫਾਰਮ 'ਤੇ ਨੇ, ਇਹਨਾਂ ਦੀ ਐਸ਼ ਹੋ ਗਈ ਆ। ਇਹ ਦੋਵੇਂ ਜਾਣੀਆਂ ਖੁੱਲ੍ਹਾ ਖਾਣਗੀਆਂ, ਰੱਜ ਕੇ ਹਨ ਘਾਹ ਪੂਰਾ। ਦੇਖੋ ਤੁਹਾਨੂੰ ਦਿਖਾਉਣਾ ਹੈ, ਘਾਹ ਬਿਲਕੁਲ ਹਰਾ ਹੈ, ਬਿਲਕੁਲ ਫਰੈਸ਼ ਘਾਹ ਹੈ, ਕੋਈ ਇਹ 'ਚ ਕੋਈ ਖਰਾਬ ਨਹੀਂ ਹੈਗਾ, ਕੋਈ ਸੁੱਕਿਆ ਵੀ ਨਹੀਂ ਹੈਗਾ। ਦੇਖੋ ਗਿੱਲਾ ਹੋਇਆ ਵਾ ਇਹ, ਜੜ ਤੋਂ ਹੀ ਪੱਠ ਹੋ ਰਿਹਾ, ਅਤੇ ਇਹ ਘਾਹ ਦੇਖੋ ਬਿਲਕੁਲ ਫਰੈਸ਼ ਆ, ਬਿਲਕੁਲ ਜੜ ਤੋਂ ਲੈ ਕੇ ਟੋਪ ਤੱਕ ਇਹ ਬਿਲਕੁਲ ਫਰੈਸ਼ ਘਾਹ ਹੈ, ਅਤੇ ਖਰਾਬ ਨਹੀਂ ਹੋਣਾ ਚਾਹੀਦਾ ਹੈਗਾ। ਜਿਹੜੀ ਤੁਸੀਂ ਫੀਡ ਦਿੰਦੇ ਆ, ਜੇ ਗਾਂ ਦਾ ਦੁੱਧ ਵਧਾਉਣਾ ਹੈ, ਜੋ ਉਹਨੂੰ ਖਾਣ ਨੂੰ ਦਿੰਦੇ ਹੋ, ਪੂਰਾ ਪ੍ਰੋਪਰ ਫਰੈਸ਼ ਚੀਜ਼ ਹੋਣੀ ਚਾਹੀਦੀ ਆ। ਅਤੇ ਜੇ ਤੁਸੀਂ ਖਰਾਬ ਦਿਉਂਗੇ ਤਾਂ ਉਹਦੀ ਕੁਆਲਿਟੀ ਘਟੀਆ ਹੋਣੀ ਆ, ਤਾਂ ਉਹਨੇ ਦੁੱਧ ਘੱਟ ਬਣਾਉਣਾ ਹੈ ਗਾਂ ਨੇ। ਆਹ ਦੇਖੋ ਜਿਵੇਂ ਘਾਹ ਬਿਲਕੁਲ ਫਰੈਸ਼ ਪਿਆ ਹੈ, ਤਾਜ਼ਾ ਜਿਹਨੂੰ ਕਹਿ ਸਕਦੇ ਹਾਂ ਆਪਾਂ। ਅਤੇ ਟਰਾਈ ਕਰਿਓ, ਜੋ ਵੀ ਤੁਸੀਂ ਦਿੰਦੇ ਹੋ, ਚਰੀ ਦਿੰਦੇ ਹੋ, ਮੱਕੀ ਦਿੰਦੇ ਹੋ ਜਾਂ ਕੁਛ ਵੀ ਬਰਸੀਨ, ਉਹ ਬਿਲਕੁਲ ਹਰਾ ਹੋਣਾ ਚਾਹੀਦਾ ਹੈ, ਅਤੇ ਤਾਂ ਇਹਨੇ ਦੁੱਧ ਬਣਾਉਣਾ ਜੜ ਤੋਂ ਲੈ ਕੇ ਟੋਪ ਤੱਕ, ਉਹ ਬਿਲਕੁਲ ਹਰਾ ਬਿਲਕੁਲ ਫਰੈਸ਼ ਹੋਣਾ ਚਾਹੀਦਾ, ਕਿਤੋਂ ਸੁੱਕਿਆ ਵਾ ਕਿਤੋਂ ਖਰਾਬ, ਉਹਦੇ ਬੀਜ ਨਹੀਂ ਹੋਣੇ ਚਾਹੀਦੇ। ਅਤੇ ਉਹ ਸ਼ੈੱਡ ਆ ਤੁਸੀਂ ਦੇਖ ਸਕਦੇ ਹੋ ਜਿੱਥੇ ਮਿਲਕ ਕੀਤੀਆਂ ਸੀਗੀਆਂ, ਅਤੇ ਘਾਹ ਹੀ ਖਾਣਗੀਆਂ ਅਤੇ ਸ਼ੈੱਡ 'ਚ ਥੋੜ੍ਹੀ ਜਿਹੀ ਫੀਡ ਖਾਣਗੀਆਂ। ਅਤੇ ਆਪਾਂ ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ। ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਧੰਨਵਾਦ। ਇਹ ਅਗਲੇ ਦਿਨ ਦੀ ਐਡ ਕੀਤੀ ਹੈ ਮੈਂ, ਉਹ ਜਿਹੜੀ ਪਹਿਲਾਂ ਦੇਖੀ ਸੀ ਉਹ ਕੱਲ੍ਹ ਦੀ ਸੀਗੀ, ਇਹ ਅੱਜ ਦੀ ਐਡ ਕੀਤੀ ਹੈ ਮੈਂ। ਦੇਖਦੇ ਹਾਂ ਦੁੱਧ ਵੱਧਦੀ ਹੈ ਕਿ ਨਹੀਂ। ਇਹਨੂੰ ਕਰੀ ਜਾਂਦੇ ਕਿਉਂਕਿ ਗਰਾਸ ਖਾਧਾ, ਇਹਨੇ ਉੱਥੇ ਫੋਰ ਫੀਡ ਖਾਂਦੀ ਸੀਗੀ ਦੂਜੇ ਫਾਰਮ 'ਤੇ, ਉਰੇ ਫਰੈਸ਼ ਘਾਹ ਖਾਂਦੀ ਆ, ਅਤੇ ਦੇਖ ਕੇ ਲੱਗਦਾ ਵੀ ਥੋੜ੍ਹਾ ਜਿਹਾ ਦਊਗੀ ਅਤੇ ਵੱਧਦੀ ਜਾਊਗੀ ਦਿਨ ਪਰ ਦਿਨ ਇਹ, ਕਿਉਂਕਿ ਜਿੱਦਾਂ ਜਿੱਦਾਂ ਇਹ ਆਪਣੇ ਟਾਈਮ 'ਤੇ ਸੂਈ ਹੁੰਦੀ ਫਿਰ ਤਾਂ ਵਧੀਆ ਦੁੱਧ ਦਿੰਦੀ ਪਹਿਲਾਂ ਹੀ ਸਟਾਰਟਿੰਗ ਤੋਂ। ਦੇਖ ਸਕਦੇ ਹਾਂ ਤੁਸੀਂ ਵੀ ਆਲਮੋਸਟ ਇਹ ਮਿਲਕ ਹੋ ਚੁੱਕੀ ਆ, ਦੇ ਦਿੱਤਾ ਇਹਨੇ ਦੁੱਧ, ਅਤੇ ਇਹਨੇ ਕੱਲ੍ਹ ਨਾਲੋਂ ਜ਼ਿਆਦਾ ਦੁੱਧ ਦਿੱਤਾ ਹੈ। ਕੱਲ੍ਹ ਅੱਧੀ ਬਾਲਟੀ ਤੋਂ ਘੱਟ ਸੀਗਾ ਕਾਫੀ, 8 ਅਤੇ 10 ਦੇ ਵਿੱਚ ਸੀਗਾ, ਅੱਜ 10 ਤੋਂ 12 ਦੇ ਲੀਟਰ ਦੇ ਵਿੱਚ ਆ, ਕਿਉਂਕਿ 25 ਲੀਟਰ ਦੀ ਬਾਲਟੀ ਹੈ ਇਹ। ਅਤੇ ਹੌਲੀ ਹੌਲੀ ਵਧੇਗੀ ਇਹ ਆਪਣੀ ਡਿਊ ਰੇਟ ਤੋਂ, ਜਿਵੇਂ ਉਹਨੂੰ ਦੱਸਿਆ ਸੀ ਵੀ ਮਹੀਨਾ ਪਹਿਲਾਂ ਸੂ ਗਈ ਹੈ, ਤਾਂ ਕਰਕੇ ਇਹਨੂੰ ਪ੍ਰੋਬਲਮ ਆ ਰਹੀ ਹੈ, ਦੁੱਧ ਘੱਟ ਦੇ ਰਹੀ ਹੈ ਸਟਾਰਟਿੰਗ 'ਚ, ਬਟ ਇਹ ਵੱਧੇਗੀ ਦੁੱਧ ਡੈਫੀਨੇਟਲੀ। ਫੀਡ ਨਾਲ ਜਿਹੜੀ ਹਰਾ ਚਾਰਾ ਦਿੰਦੇ ਇਹਨੂੰ ਵਧੀਆ ਫੀਡ, ਅਤੇ ਤੁਸੀਂ ਦੇਖ ਸਕਦੇ ਹੋ, ਅਤੇ ਤਾਂ ਪ੍ਰੋਬਲਮ ਆਈ ਹੈ ਇਹਨੂੰ। ਅਤੇ ਬਾਕੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਅਤੇ ਕੱਲ੍ਹ ਤੁਹਾਨੂੰ ਦਿਖਾਵਾਂਗੇ 200 ਗਾਵਾਂ ਦਾ ਫਾਰਮ ਅਗਲੀ ਵੀਡੀਓ ਦੇ ਵਿੱਚ। ਅਤੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਕਰ ਲਓ, ਅਤੇ ਧੰਨਵਾਦ।